بسم الله الرحمن الرحيم الحمد لله الرحمن الرحيم إياك نعبد وإياك نستعين اهدنا الصراط المستقيم غير المغضوب عليهم ولا الضالين اللهم صل على محمد وعلى محمد. دعا ہے پیشوا تہاڈا ٹر آیا قبول فرما، دور دراز تو آئے چہرے نظر پہ آندے نے، کافی مومن میرے سامنے سیالکوٹ دی دھرتی دے علی پور گلواں راجن پور غلبن ہر علاقے تو آیا آزادار، جتنے قدم نواب کربلا دی صفے ماتم دار تائیں اٹھائے، ہر قدم تے سائیں صغیرہ کبیرہ گناہ معاف فرمائے، میرے بھائی دے رزق اچ پیشوا زبان اچ ہور تاثیر دے، قاضی صاحب دے درجات جنتی لوگ ہیں بابا، زندگی مدہ خانی چو گزر گئی جنتی لوگ ہیں، بلکہ انہاں دے صدقے چ سائیں ساڈے گناہ معاف فرمائے، واسطہ بڑی دیر دا آیا بیٹھا ہور بھی بہاویات بہنا، بچیاں نال آباد و شاد رہو، علی ولی اللہ پڑھن والیاں دیاں نسلاں آباد ہوئیں، علی ولی اللہ پڑھن والیاں دے گھر آباد ہوئیں، علی ولی اللہ پڑھن والے نو مولا ہر تکلیف تو محفوظ فرمائے، اکو بات اکو سطر مصائب دی، میں بھائی لڑدا پیا جی تو گھنٹا پڑھنا، میں کہ میں کوئی نہیں پڑھوں، بات جڑی میں کرن لگا بولی نہ بولی خدا دی خدائی دے وچ کوئی نام نہیں رہ گیا جس دی حسرت الوی نو رہ گئی، میں تے اسے گل چ مریا پھرنا جو مینو اپنے ممبر تے کھڑا کر لیندے نے، ایمان اور عقیدہ اپنا اپنا ہے، کتے آخرت وچ ذاکراں دی صف وچ میرا نام لکھیا گیا، میری کہانی بہت سونی بن جانی، لیکن میری ایک بات یاد رکھی، مر جانا ہی جھوک فنا دیے، ایک سطر دا حکم ہے جی پڑھنا پڑھنا پڑھنا، بھائی اشارہ پیا کردا یاد آیا، چلو وہ پڑھ دینا، چنگا یاد کرا دیتا ہی میرے ذہن چ نکلیا پیا، پچھلی مجلستے بھی آیا تو نہ آکھیا پھر آج بھی آکھیا ذہن چ، ٹھیک ہے وہ پڑھ دینا، لیکن اے گل میری ایک ضرور سن لینا، خدا
ਤੈਨੂੰ ਬਹੁਤ ਬੜਾ ਨਵਾਬ ਬਣਾਏ। ਤੇਰੇ ਸ਼ਾਰੋਂ ਤੇਰੇ ਬਖਤੋਂ ਜਹਾਨ ਤੇਰੇ ਕੋਲੋਂ ਮੰਗ ਕੇ ਖਾਏ, ਤੇਰੇ ਬੂਹੇ ਤੇ ਮੰਗਤਿਆਂ ਦੀਆਂ ਲੈਣਾਂ ਲੱਗੀਆਂ ਹੋਵੇ, ਲੇਕਿਨ ਇਮਾਮ ਹੁਸੈਨ ਦੇ ਦਰਬਾਰ ਵਿੱਚ ਕਦੀ ਦੋ ਨੰਬਰੀ ਨਾ ਕਰੀ। ਪੈਗਾਮ ਸਮਝ, ਬੋਲ ਨਾ ਬੋਲ ਤੇਰੀ ਆਪਣੀ ਮਰਜ਼ੀ ਆਈ। ਮੈਂ ਇਮਾਮ ਜ਼ਮਾਨਾ ਦੇ ਦਰਬਾਰ 'ਚ ਬਰੀ ਹੋਣਾ ਚਾਹੁੰਦਾ, ਨਾ ਕਿਸੇ 'ਤੇ ਹਿੱਟ ਹੈ ਨਾ ਕਿਸੇ 'ਤੇ ਅਟੈਕ ਹੈ। ਹਜ਼ਰਤ ਅੱਬਾਸ ਦੀ ਕਸਮ, ਕਿਸੇ ਮੋਮਨ ਨੂੰ ਆਖਾਏ ਉਹ ਕੁਰਾਨ ਦਿਖਾ ਲਏਗਾ, ਹਜ਼ਰਤ ਅੱਬਾਸ ਦੀ ਨਹੀਂ ਖਾਏਗਾ। ਇਹ ਹਜ਼ਰਤ ਅੱਬਾਸ ਦੇ ਆਲਮ ਦੇ ਪਾਸੇ ਹੱਥ ਹੈ, ਨਾ ਕਿਸੇ 'ਤੇ ਹਿੱਟ ਹੈ ਨਾ ਕਿਸੇ 'ਤੇ ਅਟੈਕ ਹੈ। ਤੇਰੀ ਕਬਰ ਦੀ ਰਾਤ ਸਿੱਧੀ ਆਈ, ਮੇਰੀ ਬਾਤ ਯਾਦ ਰੱਖੀ, ਜ਼ਿੰਦਗੀ ਯਾਦ ਰੱਖੀ। ਤੇਰੀ ਭੁੱਲ ਦੇ ਵਿੱਚ ਤੈਨੂੰ ਇਲਮ ਹੀ ਕੋਈ ਨਹੀਂ। ਇਹ ਜਿੱਥੇ ਆਇਆ ਬੈਠਾ ਹੈ ਨਾ, ਇਹ ਜ਼ਿਕਰ ਅਰਸ਼ 'ਤੇ ਹੋਵਣਾ ਹਾ, ਤੇਰੀ ਨਜਾਤ ਵਾਸਤੇ ਫਰਜ਼ 'ਤੇ ਹੁੰਦਾ ਪਿਆ। ਹਲਾ ਜੇ ਤੇਰੀ ਹਿਲਦੀ ਹੈ, ਹਲਾ ਜਿਸ ਬੰਦੇ ਦੀ ਹਿਲਦੀ ਹੈ, ਤੇਰੇ ਬੱਚਿਆਂ ਦੀ ਜ਼ਿੰਦਗੀ ਉਹਨੇ ਚਾਹ ਜਵਾਨੀ ਆ ਮਾਂ ਜੀ ਮੇਰਾ ਸਰਦਾਰ ਕਰਾਂ। ਜੀ ਬਿਸਮਿਲ੍ਲਾਹ। ਇਹ ਅਰਸ਼ 'ਤੇ ਹੋਵਣਾ ਹਾ ਜਿਹੜਾ ਤੇਰੀ ਨਜਾਤ ਵਾਸਤੇ ਫਰਸ਼ 'ਤੇ ਹੋਂਦਾ ਪਾਏ। ਜ਼ਿਹਨ ਦੀ ਹਰ ਖਿੜਕੀ ਖੋਲੀ, ਆਖਰੀ ਗੱਲ ਫਜ਼ਾਇਲ ਦੀ ਕਰਦਾ ਪਿਆ। ਫਜ਼ਾਇਲ ਨਹੀਂ ਪੜਦਾ, ਤੇਰੀ ਕਬਰ ਦੀ ਰਾਤ ਸਿੱਧੀ ਪਿਆ ਕਰਨਾ। ਅਰਸ਼ 'ਤੇ ਹੋਵਣਾ ਹਾ, ਅਰਸ਼ 'ਤੇ ਤੇਰੀ ਨਜਾਤ ਵਾਸਤੇ ਫਰਸ਼ 'ਤੇ ਹੋਂਦਾ ਪਿਆ। ਅਗਰ ਉੱਥੇ ਹੁੰਦਾ ਤੇ ਤੂੰ ਨਹੀਂ ਜਾ ਸਕਦਾ। ਇਹ ਜ਼ਮੀਨ 'ਤੇ ਹੁੰਦਾ ਪਿਆ, ਅਰਸ਼ੀ ਤੇਰੇ 'ਚ ਆਣ ਬਾਂਦੇ ਨੇ। ਜੇ ਸਾਈਆਂ ਤੇਰੇ 'ਤੇ ਇਤਨਾ ਦਾਨ ਕੀਤਾ, ਤੇਰੀ ਨਜਾਤ ਵਾਸਤੇ ਤੇਰੇ 'ਤੇ ਇਤਨਾ ਦਾਨ ਕੀਤਾ ਸਾਈਆਂ ਨੇ, ਜਾਂ ਫਿਰ ਆਖਣਾ ਛੱਡ, ਜੁ ਇਮਾਨ ਹੀ ਛੱਡ, ਮਾਸੂਮ ਮਜਲਿਸ 'ਚ ਨਹੀਂ ਆਉਂਦੇ, ਕਰ ਜੋ ਕਰਨਾ। ਜੇ ਮਾਸੂਮ ਮਜਲਿਸ 'ਚ ਆਉਂਦੇ ਤਾਂ ਇਵੇਂ ਬੈਠਿਆ ਕਰ ਜਿਵੇਂ ਸਰਦਾਰ ਦੇ ਸਾਹਮਣੇ ਨੌਕਰ ਬੰਦ, ਤੇਰੀ ਜ਼ਿੰਦਗੀ ਹੋਵੇ। ਬੱਚਿਆਂ ਨਾਲ ਆਬਾਦ ਸ਼ਾਦ ਰਹੋ। ਸਾਈਆਂ ਦਾ ਬਣੇ ਤੇ ਭਾਈ ਕਹਾਣੀ ਮੇਰੇ ਪਾਸ ਡੇਕੀ, ਜਿਸ ਵੀ ਪੜ੍ਹਨਾ ਇੱਥੇ ਆਉਣਾ, ਮੌਲਾ ਦੇ ਮਦਾ ਖਾਨ ਹੈ ਔਰ ਆਸਫ ਅਲਵੀ ਸਾਹਿਬ, ਮੌਲਾ ਇਹਨਾਂ ਦੀ ਜ਼ਿੰਦਗੀ ਕਰੇ। ਬਾਦਸ਼ਾਹ ਹੁਸੈਨ ਹਰ ਮੁਸ਼ਕਲ ਪਰੇਸ਼ਾਨੀ ਤੋਂ ਮਹਿਫੂਜ਼ ਫਰਮਾਵੇ। ਇੱਕ ਸਲਵਾਤ ਪੜ੍ਹੋ ਸਾਰੇ ਮਿਲ ਕੇ ਬਾਬਾ ਜੀ। ਰਸਤਾ ਦਿਓ ਯਾਰ, ਆਓ ਲਓ ਜੀ। ਤੁਹਾਡੇ ਆਖਣ 'ਤੇ ਇਸ ਵਾਕਿਆ ਦੀ ਫਿਰ ਥੋੜ੍ਹੀ ਜਿਹੀ ਦੋ ਲਫਜ਼ੀ ਇੱਕ ਬਾਤ ਕਰਨੀ ਚਾਹੁੰਦਾ, ਉਸਦੇ ਬਾਅਦ ਦੋ ਵੈਂਗ ਕਰਦੇ ਸਾਂ ਤਫਸੀਲਨ ਫਿਰ ਕਿਸੇ ਵੇਲੇ। ਦੀਦ ਮੈਦਰ ਰੱਖੀ ਮੁਕਾਣੀ ਆਉਂਦੇ ਰਾਸਿਆਂ, ਜੰਗੇ ਨਾ ਹਰਵਾਨ ਦੇ ਵਿੱਚ ਸ਼ਿਮਰ ਕੈਦ ਹੋ ਕੇ ਆਇਆ। ਚੰਦ ਮਿੰਟਾਂ 'ਚ ਤੈਨੂੰ ਦੱਸਣਾ ਚਾਹੁੰਦਾ
حسین کریم کیڈا ہا اے بے غیرت کیڈا. بابا مظفر شاہ مولا زندگی کرے بہت بڑے آزادار اپنے علاقے دے ہزارہ سلام ہے بھائی بیٹھے. مدینے دے شہر قید کیتا قید کنے گھبریندا اپنے آپ نو آدھا سنے ہیں حسین بڑا کریم ہے کوئی دن اسی اس زندان دے نالوں حسین گزر سی میں اکھے ساں جے کریم ہویا تے کریمی کرے سی میری قید آزاد کرے سی. اکڑی صبح دا ویلا ہے جنت دے دوہیں نواب ہیں ہتھاں چ ہتھ ہیں زندان دے نالو گزر دے پئے سمر دید پئیے حقل ماریے حسین بادشاہ میری ایک گل سن برا دے ہاتھ چوں ہاتھ چھڑایا ویرن کدے وینا ہے اس قیدی در ویرن اس در کیوں ویندا پیا اس جنگ کی تھی. فرمایا ویر ویکھ تے سہی شمر جیسا بے غیرت مینو بادشاہ پیا سد دے جس بندے سفر کیتا میرے نال تہاڈے آکھن تے پڑھن لگا ایک سطر ستر ایکو پڑسان تیری یاد چ چھوڑ کے جا سکتا. میں چوکاں چ ذاکری نہیں کیتی میں مسلے تے منگن والا بنا. اللہ اکبر بارہ دفعہ جا چو میں جتھے بھین دھروئیاں ڈیندی رہی اور ایمانی دعا ہے مولا تانوں موت اتنی دیر تک نہ دے وے جتنی دیر تک اتھے بوسا نہ جاپ لو. اس تو وڈی دعا میں نہ دے سکتا. اے سمبر ویرن مینو سدین پہ مینو اس دی گل سنن دے زندان دے قریب نواب کربلا پہنچے شمر کیوں یاد کیتا ہی حسین قیدیاں آزاد کرا تیرا احسان میں ساری زندگی یاد رکھساں شبیر ادا احسان شریف یاد رکھ دے. واہ واہ اینی دیر لگ دی ہے تیری بچیاں دی زندگی ہو چلا او میں بسم اللہ کرا جی بھلا ہونے میں بسم اللہ جی میرا سردار میں بسم اللہ کرا بچیاں دی زندگی ہو گئی. شمر احسان شریف یاد رکھ دے بے غیرت نہیں رکھ دے. البتہ آکھے ہی میں تیری قید آزاد کرا دینا تھوڑی دیر تک تو آزاد ہو جاسے میں حسین تیرے نال وعدہ پیا کرینا. حسین تیری بڑی مہربانی ملتان والے ہو کہ ستر آکھن لگا شبیر ٹرن لگے پچھو شمر بولیا حسین بھلی نہ سیدہ دا یاد رکھی میں بھلن والی ماں دا پوتری نہیں. حسین تین واقعی ہے تو تو آزاد ہے تین تھوڑی دیر تک میں آزاد کرا دینا بھلا ہوئے. بابے دے کولوں آ گئے بیٹا کرسی بھی حاضر جھولی بھی حاضر جتھے بانا پسند کرو. نہیں بابا بان نہیں آیا ایک قیدی دی ضمانت لیوین آیا
ਵਸਦਾ ਅਮੀਰ ਤੜਪਿਆ ਹੈ ਹੁਸੈਨ ਕੈਦੀ ਦੀ ਜ਼ਮਾਨਤ। ਵਾਹ ਬਾਈ ਵਾਹ, ਤੁਹਾਡੀ ਸਮਝ ਤੋਂ ਸਦਕੇ ਵਾਹ, ਇਹੋ ਹੀ ਹੱਕ ਹੈ ਬੱਚਿਆਂ ਦੀ ਜ਼ਿੰਦਗੀ ਉਹਨੀ ਜੀ। ਬਾਬਾ ਬਿਸਮਿਲ੍ਲਾ ਕਰਾਂ, ਕੈਦੀ ਦੀ ਜ਼ਮਾਨਤ, ਮੇਰਾ ਪੁੱਤਰੋ ਕੌਣ ਕੈਦੀ ਹੈ? ਮੇਰਾ ਲਾਲ ਉਸਦਾ ਨਾਮ ਜਾਣਦੇ ਹੋ? ਜੀ ਬਾਬਾ, ਉਸਦਾ ਨਾਮ ਸ਼ਿਮਰ ਹੈ। ਤੈਂ ਸੁਣ ਲਿਆ ਮੈਂ ਪੜ੍ਹ ਛੋੜਿਆ, ਜਨਾਬ ਅਮੀਰ ਦੀ ਦਾੜੀ ਹੰਝੂਆਂ ਨਾਲ ਪੁੱਸ ਗਈ, ਇੰਜੇ ਹਾਂ ਨਾਲ ਲਾਇਆ ਬੇਟਾ ਸਿਮਰ ਨੂੰ ਜਾਣਨਾ। ਬਾਬਾ ਜਿਵੇਂ ਮੈਂ ਜਾਣਨਾ ਇਵੇਂ ਕੋਈ ਨਹੀਂ ਜਾਣਦਾ। ਮੇਰਾ ਪੁੱਤਰ ਅਗਰ ਜਾਣਦਾ ਤਾਂ ਫਿਰ ਗੱਲ ਕਰਨ ਦੀ ਲੋੜ ਹੀ ਨਹੀਂ, ਇਹ ਚਾਬੀਆਂ ਨਹੀਂ ਜਾਂ ਸਾਰੇ ਕੈਦੀ ਭਾਵੇਂ ਆਜ਼ਾਦ ਕਰ ਛੋੜ, ਲੇਕਿਨ ਜਿਹੜੇ ਵੇਲੇ ਸਿਮਰ ਨੂੰ ਆਜ਼ਾਦ ਕਰੇ, ਅੱਲਾ ਕੁਰਾਨ ਵਿੱਚ ਫਰਮਾਉਂਦਾ ਇਹਸਾਨ ਦਾ ਬਦਲਾ ਇਹਸਾਨ ਆਉਂਦਾ, ਇਹਨੂੰ ਵਕਤ ਯਾਦ ਕਰਾਈ। ਜੇ ਸਭ ਕੁਛ ਜਾਣਨਾ ਪੁੱਤਰੀ ਨੂੰ ਵਕਤ ਯਾਦ ਕਰਾਈ। ਅੱਛਾ ਬਾਬਾ, ਜ਼ਿੰਦਾਨ ਦਾ ਦਰ ਖੁੱਲ੍ਹੇ, ਇਮਾਮ ਫਰਮਾਇਆ ਜਾਓ ਸਾਰੇ ਕੈਦੀ ਆਜ਼ਾਦ ਹੋ। ਸਲਾਮ ਕਰਕੇ ਦੁਆਈ ਦਿੰਦੇ ਟੁਰਨ, ਸ਼ਿਮਰ ਟੁਰਨ ਲੱਗਾ ਹੈ, ਹੁਸੈਨ ਹੱਥ 'ਚ ਹੱਥ ਪਾਇਆ। ਹੁਸੈਨ ਮੈਂ ਆਜ਼ਾਦ ਨਹੀਂ, ਫਰਮਾਇਆ ਤੇਰੇ ਵਾਸਤੇ ਤਾਂ ਸਾਰੇ ਛੋੜੇ ਮੁੱਕ ਗਏ, ਤਮਹੀਦ ਜਿਹੜੇ ਪਿੰਨਣ ਆਏ ਬੈਠੇ ਹੋ, ਫਿਰ ਮੈਨੂੰ ਵੰਜਣ ਨਹੀਂ ਦੇਂਦਾ। ਸਿਮਰ ਤੇਰੇ ਨਾਲ ਇੱਕ ਗੱਲ ਕਰਨੀ, ਕਰੋ ਨਹੀਂ ਸਿਮਰ ਕੈਦੀ ਟੁਰਨ ਦੇ, ਇਕੱਲੇ ਕਰੇ ਸਾਂ। ਕੈਦੀ ਟੁਰ ਗਏ, ਸਿਮਰਾ ਦਾ ਹੁਸੈਨ ਬਾਦਸ਼ਾਹ ਕਰ ਗੱਲ ਜਿਹੜੀ ਕਰਨੀ ਆਈ, ਹੋ ਸਕਦਾ ਇਸੇ ਸਤਰ 'ਤੇ ਤੇਰੀ ਮੇਰੀ ਇਬਾਦਤ ਕਾਬਲੇ ਕਬੂਲੀਅਤ ਤਾਈਂ ਪਹੁੰਚ ਜਾ। ਹੁਸੈਨ ਕੈਦੀ ਟੁਰ ਗਏ, ਤੁਸਾਂ ਉਹ ਤਾਂ ਮੈਂ ਆਂ, ਕਰ ਗੱਲ ਜਿਹੜੀ ਕਰਨੀ। ਸ਼ਬੀਰ ਅਦਾ ਸ਼ਿਮਰ ਪਿਆਸ ਲੱਗੀ ਆਈ, ਠੰਡਾ ਪਾਣੀ ਪਿਲਾਵਾਂ। ਵਾਹ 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 ਵਾਹ, ਬੰਦਾ ਬੜਾ ਬਹਾਦਰ ਹੈ ਜਿਸ ਮੇਰਾ ਮੂੰਹ ਤੱਕ ਚੁੜਿਆ ਹੈ। ਤੇਰੀ ਜ਼ਿੰਦਗੀ ਹੋਵੇ, ਕੋਸ਼ਿਸ਼ ਕਰਿਆ ਕਰ ਇਸ ਗਮ ਦੇ ਵਿੱਚ, ਤੇਰੀ ਹੰਝ ਜ਼ਰੂਰ ਨਿਕਲੇ। ਇਸ ਹੰਝ ਦਾ ਮੁੱਲ ਬੜਾ ਪੈਣਾ ਹੀ ਕਬਰ 'ਚ, ਜੇ ਸ਼ਬੀਰ ਦੇ ਜ਼ਖਮਾਂ ਦੀ ਮੱਲਮ ਬਣ ਗਈ, ਬੜਾ ਮੁੱਲ ਪਈ ਸੀ ਕਬਰ 'ਚ। ਪਿਆਸ ਲੱਗੀ ਆਈ, ਠੰਡਾ ਪਾਣੀ ਸ਼ਰਬਤ ਮੰਗਾਵਾਂ? ਨਹੀਂ ਹੁਸੈਨ, ਤੇਰੀ ਬੜੀ ਮਿਹਰਬਾਨੀ, ਤੇਰਾ ਇਹਸਾਨ ਯਾਦ ਰੱਖਾਂ। ਸੈਯਦ ਆਦਾ ਤੈਨੂੰ ਪਹਿਲੇ ਆਖਿਆ ਹੈ, ਇਹਸਾਨ ਸ਼ਰੀਫ ਯਾਦ ਰੱਖਦੇ, ਬੇਗੈਰਤ ਨਹੀਂ ਰੱਖਦੇ। ਸਿਮਰ ਭੁੱਖ ਲੱਗੀ ਆਈ, ਤਾਜ਼ਾ ਖਾਣਾ ਮੰਗਾਵਾਂ? ਅਦਾ ਨਹੀਂ ਹੁਸੈਨ, ਤੇਰੀ ਬੜੀ ਮਿਹਰਬਾਨੀ, ਤੇਰਾ ਇਹਸਾਨ ਯਾਦ ਰੱਖਾਂ। ਸੈਯਦ ਆਦਾ ਸ਼ਿਮਰ ਕੁਛ ਜ਼ਿਆਦੇ ਰਾਹ ਲੈ ਲੈ, ਸਫ਼ਰ 'ਚ ਕਈ ਸ਼ਾਇਦ ਦਿਲ ਕਰ ਪਾਉਂਦਾ, ਭਾਵੇਂ ਤੇਰੇ ਨਾਲ ਬਹਿਣਾ ਨਹੀਂ। ਸਿਰ ਝੁਕਾ, ਗੁਨਾਹਾਂ ਦੀ ਮਾਫ਼ੀ ਮੰਗ ਜਿਹੜਾ ਕਿਸੇ ਨਵਾਬੀ 'ਚ ਬੈਠਾ ਹੈ। ਤੇਰੇ ਬੱਚਿਆਂ ਦੀ ਜ਼ਿੰਦਗੀ ਹੋਵੇ, ਜਵਾਨੀਆਂ ਮਾਣੇ। ਮੈਂ ਬਿਸਮਿਲ੍ਲਾ ਗਾ, ਜੀ ਬੱਚਿਆਂ ਜੀ ਜਵਾਨੀ ਮਾਣੇ, ਉਹ ਤੇਰਾ ਭਲਾ ਉਹਨੇ, ਉਹ ਕਿਸੇ ਗਮ 'ਚ ਨਾ ਰੋਵੇ। ਜ਼ਿਆਦੇ ਰਾਹ ਡੇਵਾਂ? ਨਹੀਂ ਹੁਸੈਨ, ਤੇਰੀ ਬੜੀ ਮਿਹਰਬਾਨੀ, ਇਹਸਾਨ ਯਾਦ ਰੱਖਾਂ, ਆਜ਼ਾਦ ਕੀਤੀ। ਸੈਯਦ ਆਦਾ ਸ਼ਿਮਰ ਸਵਾਰੀ ਡੇਵਾਂ, ਗੁਲਾਮ ਨਾਲ ਟੋਰਾਂ, ਤੈਨੂੰ ਇੱਜ਼ਤ ਨਾਲ ਤੇਰੇ ਘਰ ਪਹੁੰਚਾਵਾਂ। ਅਦਾ ਨਹੀਂ, ਤੇਰੀ ਬੜੀ ਮਿਹਰਬਾਨੀ, ਇਹਸਾਨ ਯਾਦ ਰੱਖਾਂ, ਤੈਂ ਆਜ਼ਾਦ ਕੀਤੇ। ਸੈਯਦ ਆਦਾ ਸ਼ਿਮਰ ਚਾਰ ਗੱਲਾਂ ਮੈਂ ਤੇਰੇ ਨਾਲ ਕੀਤੀਆਂ,
ਤੈਂ ਮੈਨੂੰ ਹਰ ਬਾਤ 'ਤੇ ਆਖਿਆ, ਨਹੀਂ ਮੈਂ ਤੇਰਾ ਇਹਸਾਨ ਯਾਦ ਰੱਖਾਂ, ਇਹਸਾਨ ਯਾਦ ਰੱਖਾਂ, ਇਹਸਾਨ ਯਾਦ ਰੱਖਾਂ। ਸ਼ਿਮਰ ਫਿਰ ਮੇਰੀ ਗੌਰ ਨਾਲ ਸੁਣ, ਅਗਰ ਇਸ ਇਹਸਾਨ ਦਾ ਕੁਝ ਬਦਲਾ ਮੈਨੂੰ ਦੇਵਣਾ ਚਾਹੁੰਦਾ ਨਾ, ਤੇ ਸ਼ਿਮਰ ਮੈਨੂੰ ਜਿਵੇਂ ਤੇਰਾ ਦਿਲ ਆਖੇ ਮਾਰੀ, ਨਾ ਮੈਂ ਤੇਰੇ ਖੰਜਰ 'ਚ ਹੱਥ ਪਾਵਣਾ ਹੈ ਤੇ ਨਾ ਮੈਂ ਤੇਰਾ ਤਰਲਾ ਪਾਵਣਾ ਹੈ। ਸ਼ਿਮਰ ਇਸ ਇਹਸਾਨ ਦਾ ਕੁਝ ਬਦਲਾ ਦੇਣਾ ਹੈ, ਸ਼ਰੀਫਾਂ ਨੂੰ ਧੀਆਂ ਬੜੀਆਂ ਪਿਆਰੀਆਂ, ਉਹ ਮੈਨੂੰ ਮਾਰੀਆਂ ਮੇਰੇ ਸਾਹਮਣੇ ਮੇਰੀ ਧੀ ਨੂੰ ਤਮਾਚੇ ਨਾ ਮਾਰ। ਵਾਹ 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 ਵਾਹ, ਇਹੋ ਹੀ ਹੱਕ ਹੈ, ਇਹੋ ਹੀ ਹੱਕ ਹੈ ਉਹ ਜਿਹੜਾ ਅਦਾ ਕੀਤਾ। ਅਕਬਰ ਦਾ ਬਾਬਾ ਟੋਰਾ ਜੀ ਬਾਬਾ ਆਦਾ ਇਵੇਂ ਨਾ ਉਸੇ ਸੈਦ ਆਦਾ ਤੈਨੂੰ ਵੇਲਾ ਯਾਦ ਕਰੇ ਸਾਂ, ਸਿਮਰ ਮੈਂ ਤੈਨੂੰ ਵੇਲਾ ਯਾਦ ਕਰੇ ਸਾਂ। ਤੁਰ ਗਿਆ ਤੇ ਵਕਤ ਗੁਜ਼ਰ ਗਿਆ, ਸਾਰੇ ਮੇਰੇ ਨਾਲੋਂ ਅੱਛੇ ਪੜ੍ਹਨ ਵਾਲੇ ਬੈਠੇ ਇੱਥੇ, ਭਾਈ ਦੋ ਤਰੇ ਮਜਲਸਾਂ ਦਾ ਆਖਾ ਤਾਂ ਫਿਰ ਸ਼ੁਕਰ ਹੈ, ਚਲੋ ਜ਼ਿਹਨ 'ਚ ਨਿਕਲਿਆ, ਉਸ ਇਸ਼ਾਰਾ ਕੀਤਾ ਮੇਰੇ ਜ਼ਿਹਨ 'ਚ ਆ ਗਏ, ਰਾਜ਼ੀ ਰਵਿਆ। ਟਾਈਮ ਗੁਜ਼ਰ ਗਿਆ, ਘੋੜੇ ਤੂੰ ਬੜਾ ਔਖਾ ਲੱਥਾ ਹੈ ਤੇ ਲੱਥਾ ਤੇ ਧੀ ਨੂੰ ਨਜ਼ਰ ਨਹੀਂ ਆਇਆ, ਵਾਹ ਤੇਰਾ ਭਲਾ ਉਹਨੇ ਬਾਈ, ਤੇਰਾ ਭਲਾ ਉਹਨੇ ਬਾਈ, ਉਹ ਜਵਾਨੀਆਂ ਮਾਣੇ ਬਾਬਾ। ਫੁੱਫੀ ਦੇ ਨੇੜੇ ਲੱਗੀ ਆਈਏ, ਅੰਮਾ ਬਾਬਾ ਨਹੀਂ ਦਿਸਦਾ, ਅੰਮਾ ਮੈਨੂੰ ਇਜਾਜ਼ਤ ਦੇ ਮੈਂ ਬਾਬੇ ਨੂੰ ਮਿਲਣਾ ਹੈ। ਬੀਬੀ ਆਦੀ ਪੁੱਤਰ ਨਾ ਵੰਜ, ਫੌਜਾਂ ਦੀ ਭੀੜ ਆਈ, ਆਦੀ ਅੰਮਾ ਇੱਕੋ ਗੱਲ ਦੱਸਾਂ, ਜਿਹੜਾ ਮਸਜਿਦ ਕੂਫਾ 'ਚ ਤੇਰੇ ਪਿਓ ਨੂੰ ਜ਼ਰਬ ਲੱਗੀ ਆਈ, ਅੰਮਾ ਮੈਂ ਸੁਣਿਆ ਨੌ ਵਾਰੀ ਦੌੜ ਦੌੜ ਕੇ ਦਰਵਾਜ਼ੇ ਤਾਈਂ ਵਹਿੰਦੀਆਂ। ਵਾਹ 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 ਵਾਹ, ਮਰਹਬਾ ਮਰਹਬਾ। ਅੰਮਾ ਬਾਬੇ ਤੇ ਇਵੇਂ ਪਿਆਰੇ ਹੁੰਦੇ ਨ ਜਿਵੇਂ ਤਨ ਪਿਆਰਾ। ਪੁੱਤਰ ਕਿਉਂ ਵਹਿਨੀ? ਅੰਮਾ ਮੈਂ ਸੁਣਿਆ ਇੱਕ ਦਫ਼ਾ ਯਹੂਦੀਆਂ ਹਮਲਾ ਕੀਤਾ ਨਬੀਆਂ ਦੇ ਸਰਦਾਰ ਤੇ, ਉਸ ਵੇਲੇ ਦਾਦੀ ਦੀ ਇਹ ਉਮਰਾਂ ਜਿਹੜੀ ਮੇਰੀ ਉਮਰਾਂ। ਅੰਮਾ ਮੈਂ ਸੁਣਿਆ ਇੱਕ ਯਹੂਦੀ ਮਸਤੂਰ ਦਰ ਤੇ ਆਣ ਕੇ ਆਖਿਆ, ਮੁਹੰਮਦ ਦੀਦੀ ਤੇਰਾ ਮੇਰਾ ਮਜ਼ਹਬ ਇੱਕ ਨਹੀਂ, ਕੋਈ ਵਸ ਲੱਗਦਾ ਹੀ ਲਾਲ ਹੈ, ਉਹ ਬਾਜ਼ਾਰ 'ਚ ਤੇਰੇ ਬਾਬੇ ਨੂੰ ਮਾਰਦੇ ਪਏ। ਅੰਮਾ ਮੈਂ ਸੁਣਿਆ ਦਾਦੀ ਬੁਰਕਾ ਪਾ ਕੇ ਬਾਜ਼ਾਰ ਆ ਗਈ, ਸ਼ਾਮਲ ਹੋ ਜਾਈ, ਆਈ ਸ਼ਾਮਲ ਹੋ ਜਾਈ, ਜੇ ਮੰਗਣ ਆਇਆ ਤੇ ਸ਼ਾਮਲ ਹੋ ਜਾਈ। ਅੱਲਾਹੁ ਅਕਬਰ। ਅੰਮਾ ਮੈਂ ਇੰਜ ਸੁਣਿਆ ਉਹ ਯਹੂਦੀ ਜਿਹੜੇ ਵੇਲੇ ਉਹਨਾਂ ਦੀ ਦੀਦ ਪਈ, ਸਰਦਾਰ ਦੀ ਤਰੱਈਅਤ ਨੂੰ ਆਖਿਆ ਛੱਡੋ ਨਬੀ ਨੂੰ ਨਾ ਮਰਿਆ, ਫਿਰ ਮਰੇ ਸਾਂ, ਉਹਨਾਂ ਆਖਿਆ ਇੱਕ ਵੱਲ ਦੇਵਣ ਵਾਲਾ ਰਹਿ ਗਿਆ, ਆਪ ਆਖਿਆ ਮਾਰ ਹੁਣ ਛੁੜੇਂਦਾ ਪਿਆ। ਅੰਮਾ ਉਸ ਆਖਿਆ ਨਾ ਮਰ, ਉਹ ਸਾਹਮਣੇ ਗਰੀਬ ਦੀ ਧੀ ਪਈ ਆਉਂਦੀ, ਉਹ ਧੀਆਂ ਸਾਹਮਣੇ ਪਿਓ ਨਹੀਂ ਮਰੀਂਦੇ, ਬੰਦਾ ਕਿਹੜਾ ਹੈ ਜਿਹੜਾ ਅਲੀ ਉਨ ਵਲੀ ਉੱਲਾ ਪੜੇ ਤੇ ਹਾਏ ਨਾ ਨਿਕਲੇ। ਬੀਬੀ ਆਦੀ ਅੰਮਾ ਵਹਿੰਦੀ ਇਸ ਵਾਸਤੇ ਪਈਆਂ, ਮੈਂ ਕੋਲ ਵੰਜ ਬਾਸਾਂ, ਜਿਹੜਾ ਮਾਰੇ ਨਾ ਸੀ ਮੈਂ ਹੱਥ ਜੁੜੇ ਸਾਂ, ਮੈਂ ਆਖਸਾਂ ਨਾ ਮਾਰ, ਮੈਂ ਇਸ ਗਰੀਬ ਦੀ ਧੀ ਕੋਲ ਬੈਠੀ ਆ। ਬੀਬੀ ਹਾਂ ਅੱਲਾ ਕਿਆ ਦੀ, ਜਿਹੜੇ ਹਯਾ ਕਰ ਗਏ ਉਹ ਯਹੂਦੀ ਹਨ, ਇਹ ਮੁਸਲਮਾਨ ਹਨ, ਭਲਾ ਹੋਵੇ ਉਹ ਤੁਹਾਡਾ, ਭਲਾ ਹੋਵੇ ਉਹ ਤੁਹਾਡਾ ਜਵਾਨੀ ਮਾਣਾ। ਇਹ ਤਨ ਵੀ ਮਰੇ ਸਨ, ਇਹ ਤੇਰੇ ਬਾਬੇ ਨੂੰ ਵੀ ਮਰੇ ਸਨ, ਅੰਮਾ ਮੈਂ ਵੰਜਣਾ ਜ਼ਰੂਰ ਹੈ, ਅੰਮਾ ਫਿਜ਼ਾ ਲੈ ਜਾ ਮੇਰੀ ਧੀ ਨੂੰ। ਧੀਆਂ ਲਿਓ ਟੁਰ ਪਈ, ਕਿਤਾਬ ਦਾ ਨਾਮ ਹੈ ਬਹੂਰੁਲ ਗੰਮਾਂ, ਜਿਹਦੇ ਵਿੱਚ ਸਤਰਾਂ ਪਿਆ ਪੜ੍ਹਨਾ। ਟੁਰ ਪਈ ਸੱਜੇ ਤੇ ਟੁਰਦੀ, ਖੱਬੇ ਤੇ ਟੁਰਦੀ, ਦੋ ਆਲਮ ਦੀਨ ਮੇਰੀ ਕਾਂਡ ਦੇ ਪਿੱਛੇ ਬੈਠੇ, ਗਲਤ ਆਖਾਂ ਉੱਠ ਕੇ ਰੋਕ ਦੇਵੇਂ, ਧੀਆਂ ਦੇ ਪਰਦੇ ਉਹਨੇ ਇੱਕ ਕਜ਼ੀਆ ਹੋ ਜਾਏ ਤੇ ਹੱਥਾਂ ਦੀ ਰੱਖੀ ਹੋਈ ਚੀਜ਼ ਨਹੀਂ ਲੱਭਦੀ।
ਤੇ ਜਿਹਦੀ ਕਤਾਰ ਸਾਹਮਣੇ ਪਈ ਹੋਈ ਹੋਵੇ, ਕਿਸੇ ਪਾਸੇ ਚਾਚੇ ਦੀ ਲਾਸ਼, ਕਿਸੇ ਪਾਸੇ ਭਰਾ ਦੀ ਲਾਸ਼, ਵਾਹ ਵਾਹ ਹਾਕੀ ਮੁਲਤਾਨ ਨਾ ਲਿਆ ਜਵਾਨੀਆਂ ਮਾਣੋ, ਵਾਹ ਵਾਹ ਸੱਜੇ ਤੇ ਟੁਰਦੀ ਅੱਲਾ ਬਖਤ ਜ਼ਿਆਦਾ ਬੁਲੰਦ ਕਰਨੇ, ਅੱਲਾਹੁ ਅਕਬਰ ਆਜ਼ਾਦਾਰੀ 'ਚ ਬੜਾ ਹੱਥ ਹੈ ਤੁਹਾਡਾ ਬਤੂਲ ਦਾ ਪੁੱਤਰ, ਇਸ ਤੋਂ ਜ਼ਿਆਦਾ ਇੱਜ਼ਤ ਦੇਵੇ, ਉਸ ਜਾ ਅਤੇ ਆਜ਼ਾਦਾਰੀ ਕਰਾਈ ਦੇ, ਕਰੋੜਾਂ ਸਲਾਮ ਹੈ ਤੁਹਾਨੂੰ ਐਸੇ ਲੋਕਾਂ ਨੂੰ ਜਿਹੜੇ ਬੇਲੋਸ ਇਬਾਦਤ ਕਰਦੇ, ਬਾਦਸ਼ਾਹ ਇਹਨਾਂ ਨੂੰ ਹਰ ਤਕਲੀਫ ਤੋਂ ਮਹਿਫੂਜ਼ ਫਰਮਾਵੇ। ਲੋ ਇੱਕ ਵੈਣ ਸੁਣ ਲਓ, ਸੱਜੇ ਤੇ ਟੁਰਦੀ ਸ ਬਾਬਾ ਨਹੀਂ ਮਿਲਦਾ, ਖੱਬੇ ਤੇ ਟੁਰਦੀ ਬਾਬਾ ਨਹੀਂ ਮਿਲਦਾ। ਅੱਲਾਹੁ ਅਕਬਰ ਆਦੀ ਦਾਦੀ ਫਿਜ਼ਾ ਤੂੰ ਵੇਖ, ਮੈਨੂੰ ਤਾਂ ਦਿਸਦਾ ਹੀ ਕੁਝ ਨਹੀਂ, ਇੱਕ ਚਿੱਟੀ ਦਾੜੀ ਵਾਲੇ ਸ਼ਾਮੀ ਗੁਜ਼ਰ ਕਰਦਾ ਪਿਆ, ਆਦੀ ਦਾਦੀ ਇਹਦੀ ਦਾੜੀ ਚਿੱਟੀ ਹੈ, ਆ ਮੈਂ ਆਖਾਂ ਇਹਦੇ ਕੋਲੋਂ ਪੁੱਛਾਂ, ਗਲਤ ਆਖਾ ਸ਼ਬੀਰ ਦਾ ਦਾਕਿਰ ਨੂੰ, ਆ ਫਿਜ਼ਾ ਦੀ ਪੁੱਛ ਲੈ ਨੇੜੇ ਆਣ ਕੇ, ਆਦੀ ਬੰਦਾ ਖੁਦਾ ਮੇਰਾ ਬਾਬਾ ਕਿਤੇ ਡਿੱਠਾ ਹੀ, ਆਦਾ ਕਹਿੰਦੀ ਧੀਏ ਬੀਬੀ ਆਦੀ ਮੈਂ ਹੁਸੈਨ ਦੀ ਧੀ ਆ, ਨਾ ਮੈਂ ਹੁਸੈਨ ਆਇਆ ਹੈ, ਪਤਾ ਨਹੀਂ ਕਿਹੋ ਜਿਹਾ ਪਿਆਰ ਕੀਤਾ ਹੈ, ਬੀਬੀ ਦੇ ਰੁਖਸਾਰੇ ਤੋਂ ਗੁਲਾਬੀ ਅਤਰ ਦੇ ਕਤਰੇ ਜ਼ਮੀਨ ਤੇ ਆ ਗਏ, ਬੜੀ ਦੇਰ ਤੱਕ ਗਰੀਬ ਦੀ ਧੀ ਇੰਜ ਰੁਖਸਾਰਾ ਮਲਦੀ ਰਹੀ ਹੈ, ਜਿਹੜੇ ਬੰਦੇ ਦੀ ਹਾਏ ਨਹੀਂ ਨਿਕਲੀ ਘਰ ਜਾਈ, ਅੱਲਾ ਨਾ ਕਰੇ ਤੇਰੇ ਸਾਹਮਣੇ ਕਿਸੇ ਬੱਚੇ ਨੂੰ ਕੋਈ ਮਾਰੇ, ਫਿਰ ਵੇਖੀ ਉਹ ਰੁਖਸਾਰੇ ਤੇ ਹੱਥ ਰੱਖ ਲਏਗਾ, ਉਹਦੇ ਵਸ ਨਹੀਂ ਲੱਗਦਾ, ਦੇਰ ਲੱਭਦੀ ਰਹੀ, ਖੁਦਾ ਜਾਣਦਾ ਹੈ ਟੁਰਿਆ ਅੱਗੇ ਆਣ ਕੇ, ਆਦੀ ਹੋਰ ਮਾਰ ਲੈ, ਮੇਰਾ ਕੋਈ ਰਹਿ ਗਿਆ ਹੋਰ ਮਾਰ ਲੈ, ਲੇਕਿਨ ਜਿਵੇਂ ਤੂੰ ਮੈਨੂੰ ਮਾਰਿਆ ਕਿਤੇ ਮੇਰਾ ਚਾਚਾ ਅੱਬਾਸ ਆਉਂਦਾ, ਮੈਂ ਐਡੀ ਬੇਵਾਰਸ ਨਾ, ਕਿਤੇ ਮੇਰਾ ਵੀਰ ਅਕਬਰ ਹੁੰਦਾ, ਮੁੱਲ ਪੈ ਵੇਂਦਾ, ਦੀਵੀ ਆਦੀ ਹੋਰ ਮਾਰ ਲੈ, ਲੇਕਿਨ ਮਾਰ ਲਿਆ ਈ ਦਸਤ ਦੇ ਕਿੱਥੇ ਲੱਥਾ ਏ, ਹਾਏ ਹਾਏ। ਬਹੁਰ ਉਲ ਗਮ ਵਾਲਾ ਲਿਖਦਾ ਇਸ ਬੇਗੈਰਤ ਕੋਲ ਇੱਕ ਤੀਰ ਕਮਾਨ ਆਈ, ਇਸ ਤੀਰ ਜ਼ੇਹ 'ਚ ਪਾਤੇ, ਇੱਕ ਪਾਸੇ ਨੂੰ ਤੀਰ ਛੋੜਿਆ, ਬੀਬੀ ਆਦੀ ਮੈਂ ਬਾਬੇ ਦਾ ਪੁੱਛੇ ਤੂੰ ਤੀਰ ਪਿਆ ਛੁੜੇ ਨਾ, ਮੇਰੇ ਪਿਓ ਦਾ ਮੈਂ ਪੁੱਛਿਆ, ਆਦਾ ਬੱਚੀ ਸਰ ਚਾਹ ਕੇ ਵੇਖ, ਉਹ ਜਿਹਦੇ ਪਾਸੇ 'ਚ ਤੀਰ ਲੱਗਾ ਹੈ ਉਹ ਤੇਰਾ ਗਰੀਬ ਬਾਬਾ ਹੈ, ਨੇੜੇ ਆਣ ਕੇ ਆਦੀ ਬਾਬਾ ਆ ਤੈਨੂੰ ਉੱਥੇ ਲੈ ਜਾ ਜਿੱਥੇ ਮੁਸਲਮਾਨ ਨਾ ਹੋਏ, ਹੁਣ ਤੇਰੇ ਮਿਜ਼ਾਜ ਰੱਲੇ ਨਾ, ਹੁਣ ਇੱਕ ਵੈਣ ਸੁਣਵੇ ਨਾ, ਮੈਂ ਬਿਸਮਿਲ੍ਲਾ ਕਰਾਂ, ਉਹ ਬੱਚਿਆਂ ਦੀ ਜ਼ਿੰਦਗੀ ਉਹ ਨਹੀਂ, ਬਾਬਾ ਤੈਨੂੰ ਕਿਉਂ ਮਰੇਂਦੇ ਨੇ, ਇਹ ਮਜਲਸ ਮੁੱਕਣੀ ਅੱਲਾ ਤੈਨੂੰ ਖੈਰ ਨਾਲ ਆਪਣੇ ਘਰ ਲੈ ਜਾਏ, ਜੇ ਘਰ ਬੱਚੇ ਜਾਗਦੇ ਹੋਏ ਤੇ ਜਿਹਨਾਂ ਨਾਲ ਜ਼ਿਆਦਾ ਪਿਆਰ ਹੀ ਉਹਨਾਂ ਬੱਚਿਆਂ ਤੇਰੇ ਕੋਲ ਆਉਣਾ, ਉਹਨਾਂ ਆਣ ਕੇ ਸਾਰੇ ਦਿਨ ਦਾ ਤੈਨੂੰ ਹਾਲ ਦੇਵਣਾ, ਬਾਬਾ ਤੂੰ ਚਲਾ ਗਿਆ ਇਸ ਮੈਨੂੰ ਪਿੱਛੇ ਮਾਰਿਆ, ਬਾਬਾ ਸ਼ਾਹ ਮੈਂ ਇਹਦੇ ਕੋਲੋਂ ਮੰਗੀ ਇਸ ਨਹੀਂ ਦਿੱਤੀ, ਅੱਲਾ ਜਾਣਦਾ ਸ਼ਾਹ ਜੀ ਗਰੀਬ ਦੀ ਧੀ ਵੀ ਛੋਟੀ ਆਈ, ਇਵੇਂ ਬਾਬੇ ਦੇ ਨੇੜੇ ਆਣ ਕੇ ਆਦੀ ਬਾਬਾ ਬਾਬਾ ਮੈਂ ਤੈਨੂੰ ਮਿਲਣ ਪਈ ਆਉਂਦੀਆਂ ਆਈ, ਬਾਬਾ ਇੱਕ ਜ਼ਾਲਮ ਨੂੰ ਤੇਰਾ ਪੁੱਛਿਆ ਵੇਖ ਉਹਨੇ ਮੈਨੂੰ ਕਿੰਨਾ ਮਾਰਿਆ, ਅੱਲਾ ਜਾਣਦਾ ਹੁਸੈਨ ਜੇ ਬਾਹਾਂ ਵਧਾਈਆਂ ਨਾ, ਫਰਮਾਇਆ ਆ ਮੇਰੇ ਗੱਲ ਲੱਗ, ਬੰਦਾ ਕਿਹੜਾ ਹੈ ਜਿਹੜਾ ਮਾਤਮ ਨਾ ਕਰੇ, ਆ ਮੇਰੇ ਗੱਲ ਲੱਗ, ਖੁਦਾ ਜਾਣਦਾ ਹੈ ਗਰੀਬ ਦੀ ਧੀ ਵੱਧਦੀ ਆਈ, ਸ਼ਰਮ ਤੋਂ ਤੀਰ ਹਟਦੇ ਆਏ, ਵਾਹ ਵਾਹ ਸ਼ਰਮ ਤੋਂ ਕਾਨੀਆਂ ਹਟਦੀਆਂ ਗਈਆਂ ਨਾ, ਪਿਓ ਦੇ ਗੱਲ ਆ ਲੱਗੀ ਗੱਲ 'ਚ, ਬੱਚਿਆਂ ਨਾਲ ਆਬਾਦ ਰਹੋ, ਜ਼ਿਆਦਾ ਪੜਸਾਂ ਤੇ 5 ਮਿੰਟ ਹੋਰ ਪੜਸਾਂ, ਗੱਲ 'ਚ ਬਾਹਾਂ ਪਾਈਆਂ, ਇਮਾਮ ਪਿਆਰ ਕੀਤੇ ਬੇਟਾ ਬੇਟਾ ਕਿਤਨੇ ਦੁੱਖ ਆਵੇਣ, ਮੇਰਾ ਪੁੱਤਰ ਬਦਦੁਆ ਨਹੀਂ ਕਰਨੀ, ਮੇਰਾ ਪੁੱਤਰ ਮੇਰਾ ਨੁਕਸਾਨ ਬੜਾ ਹੋ ਜਾਏਗਾ ਅਗਰ ਤੁਸੀਂ ਬਦਦੁਆ ਕਰ ਦਿੱਤੀ, ਉਹ ਜਵਾਨੀਆਂ ਮਾਣੇ ਉਹ ਜਵਾਨੀਆਂ ਮਾਣੇ, ਵੱਡਾ ਟੁਰਦਾ ਪਿਆ ਹੋਵੇ ਛੋਟਿਆਂ ਨੂੰ ਵਸੀਤਾਂ ਆਉਂਦੀਆਂ ਨੇ, ਗਰੀਬ ਝੋਲੀ 'ਚ ਬਹਾ ਕੇ ਆਦਾ ਪੁੱਤਰ ਬਦਦੁਆ ਨਾ ਕਰੀ, ਭਾਵੇਂ ਤੇਰੇ ਦੁਰ ਲਹਿ ਜਾਣ ਬਦਦੁਆ ਨਾ ਕਰੀ, ਮੇਰਾ ਪੁੱਤਰ ਭਾਵੇਂ ਤੈਨੂੰ ਕਰਬਲਾ ਤੂੰ ਸ਼ਾਮ ਤੱਕ ਝਿਣਕਾਂ ਝਲਣੀਆਂ ਪਵੇਣ, ਬਦਦੁਆ ਨਾ ਕਰੀ, ਖੁਦਾ ਜਾਣਦਾ ਹੈ ਤੇਰੇ ਡਰ ਤੋਂ ਮਸਾਇਬ ਨਹੀਂ ਪੜਦੇ। ਇੱਕ ਬਾਜ਼ਾਰ ਦੇ ਵਿੱਚ ਸੈਯਦ ਸਾਜਦੀਨ ਆਦਿਨ ਸਾਰੀ ਜ਼ਿੰਦਗੀ ਇਮਾਮ ਆਦਿਨ ਇਸ ਦੁੱਖ ਨੇ ਮੈਨੂੰ ਰਤ ਰਵਾਈਏ,
امام مدن جڈاں بھی یاد آیا میرے جگر دی رت باہر آندی آئی امام کنے میں حال پوچھے مولا او کیڑا ہے جڑی گل تو یاد فرمایا میں حال ایک شام دے بازار دے وچ ایک چھوٹی جی بچی آئی ہے میرے کول اس بچی آن کے میری بھین دا اشارہ کر کے آکھیا کہہ دی یہ بچی کے لگدی آئی میں آکھیا میری چھوٹی بھین ہے اس بچی نے آکھیا میری اما نے میرے صدقے دے کپڑے بنائے ہیں میری اما پیا دی پوچھا اس بچی نو او کپڑے دے دیواں سجاد منہ تے ماتم کر کے ادائے سیدزادی آئی میں بسم اللہ کرا ماں نو وانج کے آکھ سی اولاد رسول آئے میں بسم اللہ کرا او تیرے بچیاں دی زندگی ہوئے میں بسم اللہ کرا او تیرے بچیاں دی زندگی ہونے جی بابا کسے غم وچ نہ رووے اللہ جان دے پیو دی جھولی چجاں بیٹھی آئی پیو آدھا پیا پوتر بدعا نہ کری خدا جان دے یا یہ بغیرت انگل تے خنجر بھویندہ نکلے دروازے تے آیا تے پچھے ولے عمر ابن سعد نو آدھا شراب بنا کے دے آدھا پچھے آ کے پی لیں جمعے دی نماز نو دیر پی ہون دی مارا حسین نو کوئی بیٹھے ہو سنن والے یا کوئی نہ آدھا شراب پلا تینو پتہ ہی کوئی نہیں جنگے نہ ہروان چ میں کہہ دی ہم ولیا اس واسطے در تے گئے ہم حسین آزاد کیتا ہاتھ میں آکھیا احسان یاد رکھساں حسین آکھیا شریفاں نو دھیاں بڑیاں پیاریاں ہوندیاں میں نو ماری میری دین نہ ماری دروازے خیمے تو اس واسطے ولیاں میں دیکھے سامنے تے غریب دھی جھولی چ بہائی بیٹھا ہے ہائے واہ واہ او تیری زندگی ہوئے میں بسم اللہ مانگتا سہی تیری قبول کی میں نہ ہوئے یہ منگن دا والا دیتا خوصے تے منگی تا سہی قبول کی میں نہ ہوئے اللہ جاندہ ہور قریب آواں کانڈ پچھوں آ کھلائے ساریاں سترہ چھوڑ دیتیاں ایک وین کرن لگا کانڈ پچھوں آن کیا دا حسین کے لگ دی آئی غریب رات پونج کے پڑیا انا للہ و انا اے حق بندہ میریاں دھیاں جی میں وین تو سیکیتا ہے بہنہ مر جان دیاں کوئی بھرا بہن دے سامنے آیت پڑے تھا دھیاں مر جان دیاں نہ کوئی میں بسم اللہ پیو ہے جوانی ہمارے تو اڈا بھلا ہوئے تو اڈے پردے سلامت رہانا خدا جان دے رات پونج کے غریب پڑے غریب ادا میری دھی ہے ادا کیوں صدی آئی سید ادا خدا تیرے تے لانت کرے اوکھے ویلے دھیاں سڑی دیاں اے آپ یا وین دیاں ادا تائیں سڑیے تے میں ٹورینا شبیر ادا کانڈ کر لا ایک مکانو منی آئی رلیو حسین نو منظور ہویا میں نو تا دوسری زندگی مسائب دے واسطے اکبر دے بابے ڈیتی ہے خدا جان دے تڑیاں دھیاں دے پردے انہیں جھولی پھیلا جے منگن آیا بیٹھے تا ادا آپ ٹور نہیں یا میں ٹورا سید ادا کانڈ کر اے بھی ساڑے ویڑے دی بطول آئی میں آپ ٹور دینا جوانی ہمارے میں آپ ٹور دینا شمر دا کوئی ڈر حسین دا ہائی کوئی نہ بے غیرت آدھا میں کنڈ بلا لئی تے لازا لازا باد ویکھ دا رہا آدھا حسین واقعی دھی بڑی اوکھی اٹھائی آدھا جڑے ویلے میں آکھیا حسین ٹور میں حیاء نہیں کرنا تے شبیر نے آکھیا پوتر ٹور جائے بڑا ظالم آئی آدھا اس ویلے میں ڈٹھا بچی نکیاں نکیاں بائیں چاہیاں انجا اپنے پیو دے گالے چپا لائیا شمر آدھا اس ویلے کربلا دے شہیدان دیاں لاشاں تڑپ دیاں جڑے ویلے ایک باں کڑ دا دی دوسری پہن دی واہ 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 اکبر دا بابا تیرے وین قبول کرے سجاد دا بابا تیری مکان قبول کرے جیو جوانی ہمارے امام حسین زیادہ عزت دے وین جی بسم اللہ کرا او جوانی ہمارے کسے گھر میں چنا روویں بے اولاد بیٹھائیں مانگ کے بیکھی
ਕਿਸੇ ਦਾ ਕਰਦਾ ਦੇਵਣਾ ਈ ਅੱਖਾਂ ਵਸਣ ਮੰਗ ਕੇ ਵੇਖੀ ਅੱਲਾ ਜਾਣਦਾ ਏ ਧੀਆਂ ਦੇ ਪਰਦੇ ਉਹਨੇ ਨੀਤੀ ਬੈਠਾ ਏ ਤੇ ਕਜ਼ਾ ਨਾ ਹੋਜੀ ਸ਼ਿਮਰਾ ਦਾ ਜ਼ਮੀਨ ਹਲਦੀ ਰਹੀ ਹੁਸੈਨ ਬਾਂ ਇੱਕ ਕੜਦਾ ਧੀ ਦੂਸਰੀ ਪੈਂਦੀ ਆਈ ਆਦੀ ਆਈ ਬਾਬਾ ਮੈਨੂੰ ਨਾ ਟੋਰ ਮੈਂ ਤੇਰੇ ਹੱਥ ਪੈਰ ਬਣੇ ਸਾਂ ਮੈਂ ਤੇਰੀ ਗਰਦਨ ਜੀ ਬਾਬਾ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਜੀ ਜੀ ਜਵਾਨੀਆਂ ਮਾਣ ਜੀ ਮੈਂ ਖਤਮ ਪਿਆ ਕਰੇ ਨਾ ਇੱਕ ਜੀ ਤੇਰਾ ਮਰਨ ਤੇ ਦਿਲ ਪਰਦੇ ਦੇ ਨਾਲ ਇਸ ਵਾਸਤੇ ਪੜਦਾ ਰੱਬੇ ਮੁਹੰਮਦ ਦੀ ਕਸਮ ਤੇਰੇ ਡਰ ਤੋਂ ਜ਼ਾਕਿਰ ਮਸਾਇਬ ਕੋਈ ਨਹੀਂ ਪੜਦੇ ਅਗਰ ਸਹੀ ਸੁਣਦਾ ਏ ਕਬਰੇ ਹੁਸੈਨ ਤੇ ਮੇਰਾ ਹੱਥ ਆਈ ਨੌ ਵਾਰੀ ਉਸਦੇ ਪਿਓ ਕੋਲ ਆਈਏ ਜੱਡਾ ਆਂਦੀ ਆਈ ਕੁੱਤਾ ਤਮਾਚਿਆਂ ਨਾਲ ਉਠੇਂਦਾ ਹਾ ਬੀਬੀਆਂ ਦੀ ਹਯਾ ਕਰੋ ਮੇਰਾ ਗਰੀਬ ਬਾਬਾ ਏ ਬੀਬੀਆਂ ਦੀ ਰੱਲੇ ਜ਼ਰਬ ਚਲਾਓ ਮੇਰਾ ਮਸ ਜੀ ਬਾਬਾ ਜੀ ਬਾਬਾ ਖਰਾ ਤਾਈ ਮੁਹੰਮਦ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਫੜ ਲਓ ਇਹਦੇ ਹੱਥ ਫੜ ਲਓ ਜੀ ਬਿਸਮਿਲ੍ਲਾ ਕਰਾਂ ਜੀ ਮੈਂ ਬਿਸਮਿਲ੍ਲਾ ਕਰਾਂ ਉਹ ਤੇਰੀ ਜ਼ਿੰਦਗੀ ਹੋਵੇ ਬੈਠ ਕੇ ਮੇਰਾ ਪੁੱਤਰ ਮਤਾ ਕਿਸੇ ਦੇ ਦਿਲ 'ਚ ਖਿਆਲ ਆਵੇ ਮੈਨੂੰ ਅਲਮੇ ਅੱਬਾਸ ਦੀ ਕਸਮ ਮੈਂ ਤੈਨੂੰ ਨਹੀਂ ਜਾਣਦਾ ਮੈਂ ਤੇਰੀ ਮਿਹਨਤ ਕਰਨਾ ਬੈਠ ਕੇ ਇਬਾਦਤ ਕਰ ਜਿਤਨੀ ਕਰਨੀ ਆਈ ਬਤੂਲ ਦਾ ਪੁੱਤਰ ਤੁਹਾਨੂੰ ਜ਼ਿਆਦਾ ਇੱਜ਼ਤ ਦੇਵੇ ਮੈਂ ਬਿਸਮਿਲ੍ਲਾ ਕਰਾਂ ਜਵਾਨੀਆਂ ਮਾਣੋ ਉਹ ਕਿਸੇ ਗਾਂ ਜੀ ਮੈਂ ਪੜ੍ਹ ਦੇਣਾ ਜੀ ਮੈਂ ਪੜ੍ਹ ਦੇਣਾ ਜਵਾਨੀਆਂ ਮਾਣੇ ਮੈਂ ਤੇਰੇ ਹਾਲਾਤ ਵੇਖਦਾ ਖਲੋਤਾ ਮਸਲਾਂ ਦਾ ਜਵਾਨ ਏ ਤੇਰੀ ਤਬੀਅਤ ਖਰਾਬ ਪਈ ਹੁੰਦੀ ਏ ਮੈਂ ਤੇਰੇ ਹਾਲਾਤ ਵੇਖਦਾ ਖਲੋਤਾ ਕੁਰਾਨ ਦੀ ਕਸਮ ਏ ਪਿਓ ਮਰ ਜਾਂਦੇ ਨੇ ਜਿਸ ਧੀ ਦੀ ਤਕਲੀਫ ਪਿਓ ਦੇ ਸਾਹਮਣੇ ਚੌਥੇ ਕਦਮ ਤੇ ਪਿਓ ਪਿਆ ਹਾਂ ਕੁੱਤਾ ਬਾਰ ਬਾਰ ਮਰੇਂਦਾ ਅੱਲਾ ਜਾਣਦਾ ਏ ਤਮਾਚਾ ਵੀ ਮਰੇਂਦਾ ਹਾ ਤੇ ਆਦਾ ਹਾ ਸਾਡਾ ਅੱਬਾਸ ਬੁਲਾ ਸਾਡਾ ਅਕਬਰ ਬੁਲਾ ਦਰਿਆ ਦੀ ਮਨ ਤੋਂ ਇੱਕ ਜੀ ਬਾਬਾ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਤੇਰੀ ਜ਼ਿੰਦਗੀ ਹੋਵੇ ਜੀ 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 ਉਹ ਜਵਾਨੀਆਂ ਜੀ ਧੀਆਂ ਦੇ ਪਰਦੇ ਨੇ ਗਰੀਬ ਇੱਕ ਬਾਂ ਕੱਢਦਾ ਧੀ ਦੂਸਰੀ ਪੈਂਦੀ ਆਈ ਜਿਹੜੇ ਬੰਦਾ ਅਜਾਂ ਤਾਈਂ ਮੇਰਾ ਚਿਹਰਾ ਤੱਕਦਾ ਬੈਠਾ ਏ ਤੇ ਹਾਏ ਨੀ ਨਿਕਲੀ ਜਿਹੜੇ ਵੇਲੇ ਘਰ ਵੰਜੇ ਤੇ ਬਾਜ਼ਾਰ ਵੰਜੇ ਨਿੱਕੇ ਬੱਚਿਆਂ ਨੂੰ ਦੇਖਿਆ ਕਰ ਛੋਟੇ ਬੱਚੇ ਦੌੜਦੇ ਨੇ ਕਿਸੇ ਵੇਲੇ ਕੋਈ ਸੱਜਿਓ ਦਾਮਨ ਨੱਪ ਕੇ ਆ ਜਾ ਬਾਬਾ ਮੈਨੂੰ ਨਾਲ ਲੈ ਜਾ ਕੋਈ ਸੱਜਿਓ ਹੱਥ ਨੱਪ ਕੇ ਆ ਜਾ ਬਾਬਾ ਮੈਂ ਤੇਰੇ ਨਾਲ ਵੰਜਣਾ ਏ ਰੋਵੀ ਨਾ ਤੇ ਜਿਸ ਧੀ ਦਾ ਪਤਾ ਹੋਵੇ ਕਾਤਲ ਸਾਹਮਣੇ ਖਲਾਏ ਅੱਲਾ ਜਾਣਦਾ ਹੁਸੈਨ ਇੱਕ ਬਾਂ ਕੱਢਦਾ ਏ ਧੀ ਦੂਸਰੀ ਪਾ ਕੇ ਆਦੀ ਬਾਹਾਂ ਜੂ ਕੱਢਣਾ ਏ ਮੈਨੂੰ ਦੱਸ ਮੈਂ ਤੈਨੂੰ ਛੱਡ ਕੇ ਕਿੱਥੇ ਜਾਵਾਂ ਆਦੀ ਬਾਬਾ ਮੇਰਾ ਕੌਣ ਰਹਿ ਗਿਆ ਏ ਯਾ ਜ਼ਹਰਾ ਅੱਲਾਹੁ ਅਕਬਰ ਮੈਂ ਬਿਸਮਿਲ੍ਲਾ ਕਰਾਂ ਜੀ ਮੇਰਾ ਸਰਦਾਰ ਜੀ ਪੜਦਾ ਜੇ ਤੇਰਾ ਦਿਲ ਏ ਤੇ ਪੜਦਾ ਤੇਰੀ ਜ਼ਿੰਦਗੀ ਹੋਵੇ ਜੀ ਸ਼ਿਮਰਾ ਦਾ 5 ਮਿੰਟਾਂ ਬਾਅਦ ਮੈਂ ਆਖਿਆ ਹੁਸੈਨ ਮੈਂ ਹਯਾ ਨਹੀਂ ਕਰਨਾ ਦੀ ਨੂੰ ਟੋਰ ਦੇ ਮੁਲਤਾਨ ਵਾਲਿਆ ਤੇਰੀ ਵੀ ਕਿਸਮਤ ਮੇਰੀ ਵੀ ਕਿਸਮਤ ਸ਼ਿਮਰਾ ਦਾ ਜੱਡਾ ਮੈਂ ਆਖਿਆ ਟੋਰ ਦੇ ਹੁਸੈਨ ਨੇ ਔਖੀਆਂ ਬਾਵਾਂ ਧੀ ਦੀਆਂ ਜੁਦਾ ਕੀਤੀਆਂ ਨ ਅੱਲਾ ਜਾਣਦਾ ਫਰਮਾਇਆ ਅੰਮਾ ਫਿਜ਼ਾ ਲੈ ਜਾ ਮੇਰੀ ਧੀ ਨੂੰ ਅੰਮਾ ਏ ਬੜਾ ਬੇਗੈਰਤ ਕੰਡ ਕਰ ਜਿਹੜਾ ਦਾ ਰੋਵੇਂ ਨਹੀਂ ਆਉਂਦਾ ਇਸ ਜੁਮਲੇ ਤੇ ਕਰਬਲਾ ਅਕਬਰ ਦੇ ਬਾਬੇ ਮੋਹਰ ਲਾਈ ਆਈ ਜਿਹੜਾ ਮੈਂ ਪੜਨ ਲੱਗਾ ਖੁਦਾ ਜਾਣਦਾ ਫਿਜ਼ਾ ਲੈ ਕ
के टुर पइए सतवें कदम ते फिजा गईए फिजा दी मैं अन्नियों ना वेखा हुसैन दी धी निके निके हाथ मेरे सामने जोड़े आदि दादी मैं उजड़दी पइया आदि दादी माता मां आदि दादी में डराए कोई नहीं जी बाबा अजरों का मन अल्लाह मैं बिस्मिल्लाह करा अल्लाह अकबर बानी है मजलस है एक बारी उठी जिंज रवायत है दस मैं बानी है मजलस है उंज पढ़ा या किनारा कर जावा है? फिर मैं पुछदा पिया उलमा दी मौजूदगी च मैं पुछदा पिया आदा परदा न पाई लानती हो से जे परदा पावे मैनू अब्बास बादशाह गरक करे अगर तेरे रुआवण वास्ते फिर गल अदाकां अज कोई परदा नहीं फिजा दिए निके निके हाथ जोड़े न फरमाया दादी मेरे प्यो दा रहे कोई नहीं गया दादी एक कम रह गया है जेड़ा पुत्रां दे करन आला है मेरा सजाद बीमार है दादी एक बारी मैनू लहा दे दादी आज दे बाद मैं तेरे कोलों कुछ ना मंगसा फिजा दिए मैनू तरसाया तेरी भी किस्मत मेरी भी किस्मत फिजा दी मैं लहा दिता है आधा इधरों हुसैन दी धी दौड़ी उधरों सिमर टुर पियाए आदि सिमर तो पहले प्यो दे इमामे दे नाल बीबी आन के प्यो दाता तुला हनक वलाया है आदि बाबा सजाद बीमार आईया आदि बाबा तेरा रिया कोई नहीं आदि बाबा तेरे पुत्र मारे गए आदि बाबा इना लोग नहीं सुनना सैयदादा इना लोग बर्दाश्त नहीं करना मैनू कुरान की कसम इन्हों लोग बर्दाश्त नहीं करना मैं इबादत तक ही मैनू रहन दे सैयद हाथ जोड़ के आधा पे है पढ़ मैनू मजलूम की कसम फिर एक गल मैनू तू दस अल्लाह न करे किसे धीनू प्यो दा तातुल हनक वाला मना पवे मैनू दस वला के चली जासी सुनदा पे आए नई धियां जांदियां हुसैन दी धी तातुल हनक वाला आए उठ के मातम करना ही तमाय दड़े की फिर बीबी प्यो ते झाड़ पाईए अल्लाह जानदा है इवें गर्दन दे तलू बाहा पाईया न ए बेगैरत आण के आधा छोड़ दे बीबी आदि मेरा बाबा है आधा छोड़ दे बीबी आदि ना छुड़े सा अल्लाह जानदा है इस बेगैरत ने एक हाथ गरीब दी धी दे ओ जुल्फा च पाया ओ पिछे ते छकेंदा बीबी प्यो दर वध दिए आदि रले जरब चला आदि ओ कठिया मार आदि दे बाद मैं के जीवना अला लानतुल्लाह अला القوم الظالمين सूरज से कहो पर्दे में चला जाए सूरज से कहो